Dr. Jain Palgan Jindabad Dr. Jain Palgan Jindabad ਆਪਣਾ ਅੱਜ ਨੋਮੀਨੇਸ਼ਨ ਭਰੇ ਨੇ ਅੱਜ ਨੋਮੀਨੇਸ਼ਨ ਭਰੇ ਨੇ ਇਸ ਤੋਂ ਬਾਅਦ ਹੁਣ ਇਲੀਗਲੀ ਤੌਰ ਤੇ ਜਾਂ ਕਹਿ ਲਈਏ ਸਿੱਧੇ ਢੰਗ ਨਾਲ ਜੋ ਲੜਾਈ ਸ਼ੁਰੂ ਹੋਈ ਆ ਕਰਪਸ਼ਨ ਦੇ ਖਿਲਾਫ ਜਾਂ ਲੁਧਿਆਣੇ ਦੇ ਹੋਰ ਮੁੱਦਿਆਂ ਦੇ ਖਿਲਾਫ ਉਸ ਦੀ ਸ਼ੁਰੂਆਤ ਅੱਜ ਹੋ ਚੁੱਕੀ ਆ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਅਤੇ ਜੋ ਆਮ ਆਦਮੀ ਪਾਰਟੀ ਦੁਆਰਾ ਦਿੱਲੀ ਦੇ ਵਿੱਚ ਜੋ ਚੰਗਾ ਮਾਡਲ ਲੈ ਕੇ ਆਉਂਦਾ ਉਸਨੂੰ ਇੱਥੇ ਲੁਧਿਆਣੇ ਵਿੱਚ ਅਪਲਾਈ ਕਰਨ ਦੇ ਲਈ ਲੋਕਾਂ ਦਾ ਸਹਿਯੋਗ ਚਾਹੀਦਾ ਵਾ ਲੋਕਾਂ ਦੀ ਵੋਟ ਚਾਹੀਦੀ ਆਮ ਆਦਮੀ ਪਾਰਟੀ ਦੇ ਲਈ ਸੋ ਇਹਨਾਂ ਮੁੱਦਿਆਂ ਨੂੰ ਲੈ ਕੇ ਕਿ ਜੋ ਕਾਂਗਰਸ ਸਰਕਾਰ 2.5 ਸਾਲ ਤੋਂ ਸੁੱਤੀ ਪਈ ਆ ਜਾਂ ਉਸ ਤੋਂ ਪਹਿਲਾਂ 10 ਸਾਲਾਂ ਦੀ ਅਕਾਲੀ ਦਲ ਦੀ ਸਰਕਾਰ ਦੇ ਵਿੱਚ ਲੁਧਿਆਣੇ ਦਾ ਜੋ ਨਾਸ਼ ਹੋਇਆ ਵਾ ਇੰਡਸਟਰੀ ਦਾ ਨਾਸ਼ ਹੋਇਆ ਵਾ ਜਾਂ ਲੋਕਾਂ ਦੇ ਪੀਣ ਦੇ ਲਈ ਸਾਫ਼ ਸੁਥਰਾ ਪਾਣੀ ਵੀ ਨਹੀਂ ਮਿਲ ਰਿਹਾ ਜੋ ਬੁੱਢਾ ਨਾਲਾ ਇੱਕ ਬੁੱਢਾ ਦਰਿਆ ਸੀ ਪਹਿਲਾਂ ਹੁਣ ਉਹਦੇ ਵਿੱਚ ਇੰਨਾ ਕੁ ਗੰਦ ਪੋਲਿਊਸ਼ਨ ਪੈ ਚੁੱਕਿਆ ਕਿ 3 ਹਲਕੇ ਦੇ ਲੋਕ ਉਸ ਤੋਂ ਗ੍ਰਸਤ ਨੇ ਉੱਥੇ ਕੈਂਸਰ ਦੀਆਂ ਬਿਮਾਰੀਆਂ ਪੈਦਾ ਹੋ ਰਹੀਆਂ ਨੇ ਇਹਨਾਂ ਸਾਰੇ ਮੁੱਦਿਆਂ ਨੂੰ ਲੈ ਕੇ ਅਸੀਂ ਲੋਕਾਂ ਦੇ ਵਿੱਚ ਜਾਵਾਂਗੇ ਅਤੇ ਆਮ ਆਦਮੀ ਪਾਰਟੀ ਦੀ ਜਿੱਤ ਯਕੀਨੀ ਕਰਾਂਗੇ।